वाहिगुरु जी का खालसा, वाहिगुरु जी की फतेह। आज देखो जी, टोरोंटो की धरती से अज एक नहीं दो नहीं घट्टो घट 8 to 10,000 लोग इकट्ठे जमा हुए ने। वक्री वक्री रंग जात, बट मोटे बना तो एको है कि लॉकडाउन मुके। लॉकडाउन कारण जिन्हें मैंटल इशूज हो रहे हैं, जिन्हें हेल्थ इशूज हो रहे हैं, उन्होंने गवाही भरते हुए अज इधर 10,000 लोग इकट्ठे हुए हैं। साढ़े नाल अज जुड़े ने कमलप्रीत सिंह जी, इन्हों गल करते हैं कि सोचते। ਹਾਂਜੀ ਪਿਆਰਿਓ, ਕੀ ਹਾਲ ਹੈ ਜੀ? ਹਾਂਜੀ ਵੀਰ ਜੀ, ਉਹ ਤੁਸੀਂ ਕੀ ਸੋਚਦੇ ਹੋ ਕਿ ਕੀ ਰੀਜ਼ਨ ਹੈ ਕਿ ਸਾਰੇ ਇੱਧਰ ਅੱਜ ਇਕੱਠੇ ਹੋਏ ਆ? ਅੱਜ ਜਿਵੇਂ ਕਿ ਤੁਸੀਂ ਵੇਖ ਹੀ ਸਕਦੇ ਆ ਕਿ ਜਿਸ ਤਰ੍ਹਾਂ ਦੇ ਇਹਨਾਂ ਨੇ ਮੈਂਡੇਟ ਸਾਡੇ ਉੱਤੇ ਲਾਏ ਆ ਕਿ ਮਾਸਕ ਸਾਓ, ਹਰ ਪਾਸੇ ਮਾਸਕ ਪਾਓ, ਲੋਕਡਾਊਨ ਕਰਕੇ ਬੈਠੋ, ਆਪਣੇ ਬਿਜ਼ਨਸ ਬੰਦ ਕਰੋ, ਘਰ ਵਿੱਚ ਛੁੱਪ ਕੇ ਰਹੋ, ਡਿਸਟੈਂਸਿੰਗ ਕਰਕੇ ਰਹੋ। ਇੱਥੇ 15 ਅਕਤੂਬਰ ਦੀ 15 ਮਈ ਦੀ ਜਿਹੜੀ ਅੱਜ ਰੈਲੀ ਆ, ਆਹ ਪ੍ਰੋਟੈਸਟ ਆ, ਇਹ ਸਾਰਿਆਂ ਨੂੰ ਦਿਖਾਉਣ ਵਾਸਤੇ ਆ ਕਿ ਅਸਲ ਵਿੱਚ ਜਿਹੜੀ ਜਨਤਾ ਆ ਉਹ ਇਹਨਾਂ ਫੈਸਲਿਆਂ ਨਾਲ ਖੁਸ਼ ਨਹੀਂ ਹੈਗੀ ਆ। ਦੇ ਡੋਂਟ ਵਾਂਟ ਦੀਜ਼ ਮੈਂਡੇਟਸ, ਪਰ ਜਿਹੜੀ ਗੌਰਮੈਂਟ ਆ ਉਹ ਧੱਕਾ ਕਰ ਰਹੀ ਆ ਸਾਰਿਆਂ ਨਾਲ, ਜ਼ਬਰਦਸਤੀ ਲੋਕਾਂ ਨੂੰ ਘਰ ਵਿੱਚ ਬੰਦ ਕੀਤਾ ਜਾ ਰਿਹਾ, ਲੋਕਾਂ ਨੂੰ ਘਰ ਵਿੱਚ ਬੰਦ ਕੀਤਾ ਜਾ ਰਿਹਾ, ਬੰਦ ਕਰਕੇ ਲੋਕਡਾਊਨਸ ਕਰਕੇ ਉਹਨਾਂ ਦਾ ਬਿਜ਼ਨਸ ਫਾਈਨੈਂਸ਼ੀਅਲ ਸਿਸਟਮ ਉਹਨਾਂ ਦਾ ਖਰਾਬ ਕੀਤਾ ਜਾ ਰਿਹਾ ਆ, ਮਾਸਕ ਪਾ ਕੇ ਬੰਦਿਆਂ ਨੂੰ ਬਿਮਾਰ ਕੀਤਾ ਜਾ ਰਿਹਾ, ਸਾਈਕੋਲੋਜੀਕਲ ਆਪਰੇਸ਼ਨ ਕੀਤਾ ਜਾ ਰਿਹਾ ਹੈ। ਦਿਸ ਇਜ਼ ਨਾਟ ਅਬਾਊਟ ਅ ਵਾਇਰਸ, ਇਹ ਵਾਇਰਸ ਵਾਸਤੇ ਨਹੀਂ ਆ, ਇਹ ਲੋਕਾਂ ਨੂੰ ਕੰਟਰੋਲ ਕਰਨ ਵਾਸਤੇ, ਗੁਲਾਮ ਬਣਾਉਣ ਵਾਸਤੇ ਤੇ ਬਿਮਾਰ ਕਰਨ ਵਾਸਤੇ ਇੱਕ ਪੂਰਾ ਟ੍ਰੀਡਾਨਿਕਲ ਸਿਸਟਮ ਆ। ਫ੍ਰੀਡਮ ਜਿਹੜਾ ਸਾਰੇ ਸ਼ਾਊਟ ਕਰ ਰਿਹਾ, ਵੀ ਵਾਂਟ ਇੱਦਾਂ ਆ, ਹੈ ਨਾ? ਸੋ ਇੱਥੇ ਜਿਹੜੇ ਲੋਕ ਆ ਇਹ ਸੱਚ ਵਾਸਤੇ ਖੜੇ ਆ, ਆਵਾਜ਼ ਉਠਾਉਂਦੇ ਆ, ਪਰ ਇਹ ਵਾਲੀ ਨਿਊਜ਼ ਕਿਤੇ ਵੀ BBC ਵਿੱਚ ਜਾਂ ਰਿਪਬਲਿਕ TV ਆ ਕਿਹੜੇ ਵੀ ਮੀਡੀਆ ਚੈਨਲ ਤੁਹਾਨੂੰ ਨਹੀਂ ਦਿਖਾਊਗਾ। ਸੋ ਤੁਹਾਨੂੰ ਦੇਖਣਾ ਪੈਣਾ ਆ ਕਿ ਲੋਕ ਖੁਸ਼ ਨਹੀਂ ਆ, ਜੇ ਤੁਸੀਂ ਵੀ ਇਹਨਾਂ ਚੀਜ਼ਾਂ ਤੋਂ ਪਰੇਸ਼ਾਨ ਹੋ ਚੁੱਕੇ ਆ, ਤੁਹਾਨੂੰ ਵੀ ਆਵਾਜ਼ ਉਠਾਉਣੀ ਪੈਣੀ ਆ, ਤੁਹਾਨੂੰ ਲੜਨਾ ਪੈਣਾ ਆ, ਅਦਰਵਾਈਜ਼ ਇਹ ਜਿਹੜੇ ਗੌਰਮੈਂਟ ਆ, ਸਰਕਾਰ ਆ, ਅਸਲ ਵਾਇਰਸ ਤਾਂ ਇਹ ਆ, ਇਹ ਸਰਕਾਰ ਦੇ ਖਿਲਾਫ਼ ਆਵਾਜ਼ ਉਠਾਉਣੀ ਪੈਣੀ ਆ। ਐਂਡ ਯੂ ਹੈਵ ਟੂ ਫਾਈਟ ਫੋਰ ਟਰੂਥ, ਫਰੀਡਮ ਐਂਡ ਹੈਲਥ। ਥੈਂਕ ਯੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।